ओम शांति। अज 4/10/2022 की बाणी है। बाबा आखदे ने मिठे बच्चे तुहानू बाप नू याद करन दी रेस करनी है। बाप नू भुलोगे ते माया दा गोला लग जावेगा। अज बाबा ने अपने बच्चियां नू प्रश्न पुछया, इस ड्रामे दे केड़े गुप्त भेत नू तुसी बच्चे ही जानदे हो? अज बाबा दा उत्तर है, तुसी जानते हो इस ड्रामे विच वख वख एवर रेडी एक्टर है। हर एक दा वख वख पार्ट है। एक दे फीचर ना मिले दूजे नाल। जो आलराउंडर हीरो पाटधारी है उना दा ही गायन है। बाकी जो थोड़ा समय एक दो जन्म पाट बजांदे ओ कमजोर पाटधारी होए। नंबर दूजे पर बाबा ने बताया, सब पाठधारी विच परमात्मा व्यापक हो, इकला ही डांस नहीं करदा, ओ तां इस बेहद ड्रामे दा डायरेक्टर है। ओ ना रूप तो न्यारा नहीं, जेकर न्यारा होवे तां ए जो गायन है थोड़ी गत मत ही जानो, ओ रोंग हो जावेगा। ओम शांति। जिमें बाप ने कहा है कि मैं सधारण बुढ़े तन विच आंदा हाँ, मतलब जिस दी बानप्रस्त विच रहण दी अवस्था हुंदी है। बानप्रस्त माना बाणी तो परे, ओ तां होया निर्माण धाम, सुख धाम दुख धाम, मतलब जिथे मनुख रहिंदे है। सुख धाम विच मनुख रहिंदे है उत्थे उनां नूं सुख मिलदा है, तां नाम सुख धाम रख्या है। धाम विच कई रहिंदे है, अच्छा फिर शांति धाम कहिंदे है, उत्थे तां मनुख रहण वाले नहीं है। शांति धाम कहण नाल फिर सिद्ध हुंदा है, उत्थे आत्मावां रहिंदियां है, उत्थे मनुख रह नहीं सकदे। इवें नहीं कि मनुख सतयुग विच शांति विच रहिंदे है तां कोई गुफा विच रहिंदे है जां मन नूं अमन कर दिंदे है, नहीं। उत्थे तां है ही अद्वैत धर्म, द्वैत दी गल नहीं। फिर जिन्ना धर्म वधदे जांदे है तां द्वैत वधदा जांदा है। जिथे अद्वैत है उत्थे अशांति है। बानप्रस्त उहनां नूं कहा जांदा है निर्माण धाम। हुण तुसी बच्चियां नूं पता है कि असी आत्मावां नूं रहना निर्माण धाम विच हुंदा है। बाबा आखदे ने उसनू फिर मुक्ति धाम कहा जाता है। उत्थे शांति दा सिर्फ आत्मावां रहिंदियां है। सुख धाम विच तां शरीर है ना, शरीर दे नाल कदे शांति रह नहीं सकदी। हठ योग प्रणाम याम आदि जड़ा के 10-20 दिन जा महीना भी रहिंदा है, परंतु कित्थे तक शांति विच रहणगे? मुक्ति जीवन मुक्ति विच तां जा नहीं सकदे। इह ड्रामा है ना। इस वक्त सारियां आत्मावां इत्थे कर्म खेतर ते आया जानियां चाहीदियां है, क्योंकि नंबरवार आना है। आत्मा भी नंबरवार है ना। कोई सतो प्रधान है, कोई सतो रजो तमो है। जो पछाड़ी विच थोड़ा पाट बजाउंदे है ਉਹ ਤਾਂ ਜਿਵੇਂ ਕਮਜ਼ੋਰ ਆਤਮਾਵਾਂ ਹੈ, ਬਿਲਕੁਲ ਥੋੜ੍ਹਾ ਪਾਠ ਹੈ। ਉਹਨਾਂ ਦਾ ਇੰਨਾ ਪ੍ਰਭਾਵ ਨਹੀਂ ਹੋ ਸਕਦਾ, ਇਤਨਾ ਗਾਇਆ ਨਹੀਂ ਜਾਂਦਾ ਹੈ। ਵਿਚਾਰ ਕਰੋ ਕੌਣ ਕਿਉਂ ਗਾਏ ਜਾਂਦੇ ਹੈ? ਊਂਚ ਤੇ ਊਂਚ ਹੈ ਭਗਵਾਨ, ਭਾਰਤ ਦੀ ਹੀ ਗੱਲ ਹੈ। ਦੂਜੀ ਜਗ੍ਹਾ ਕਿਸੇ ਦਾ ਗਾਇਨ ਕਰਨ ਧਰਮ ਸਥਾਪਕ ਦਾ, ਜਿਵੇਂ ਕ੍ਰਾਈਸਟ ਫਿਰ ਪੋਪ ਆਉਂਦੇ ਹੈ, ਉਹਨਾਂ ਦੇ ਵੀ ਚਿੱਤਰ ਹੈ, ਗਾਇਨ ਹੁੰਦਾ ਹੈ। ਜਿਨ੍ਹਾਂ ਆਤਮਾਵਾਂ ਦਾ ਉਹਨਾਂ ਦਾ ਭਾਰੀ ਪਾਠ ਹੈ। ਤੁਸੀਂ ਬੱਚੇ ਸ੍ਰਿਸ਼ਟੀ ਦੇ ਆਦਿ ਮੱਧਅੰਤ ਨੂੰ ਜਾਣਗੇ ਹੋ। ਡਰਾਮੇ ਵਿੱਚ ਕਿਹੜੇ ਫਸਟ ਕਲਾਸ ਐਕਟਰ ਹੈ, ਅਖਬਾਰ ਵਿੱਚ ਵੀ ਪਾਉਂਦੇ ਹੈ ਤਾਂ ਮਨੁੱਖਾਂ ਨੂੰ ਖਿੱਚ ਹੋਵੇ ਕਿ ਫਲਾਨੇ ਨੂੰ ਵੇਖੀਏ। ਕਿਸੇ ਨੂੰ ਪਤਾ ਨਹੀਂ ਕਿ ਇਹ ਬੇਹਦ ਦਾ 5000 ਵਰੇ ਦਾ ਡਰਾਮਾ ਹੈ। ਵਲਾਇਤ ਵਾਲੇ ਵੀ ਬਹੁਤ ਗਪੋੜੇ ਮਾਰਦੇ ਹੈ, ਸਭ ਤੋਂ ਜ਼ਿਆਦਾ ਇੱਥੇ ਵਾਲੇ ਗਪੋੜੇ ਮਾਰਦੇ ਹੈ ਤਾਂ ਬਾਪ ਆ ਕੇ ਸਾਨੂੰ ਸਾਰੀ ਨੌਲੇਜ ਦਿੰਦੇ ਹੈ। ਤੁਹਾਡੀ ਬੁੱਧੀ ਵਿੱਚ ਇਹ ਜ਼ਰੂਰ ਬੈਠਣਾ ਚਾਹੀਦਾ ਹੈ, ਮੁੱਖ ਕ੍ਰੀਏਟਰ ਡਾਇਰੈਕਟਰ ਪ੍ਰਿੰਸੀਪਲ ਐਕਟਰ ਕੌਣ ਹੈ? ਸ਼ਿਵ ਬਾਬਾ।
ਉਹੀ ਨੌਲੇਜਫੁੱਲ ਬਲਿਸਫੁੱਲ ਹੈ। ਅਸੀਂ ਸ਼ਿਵ ਬਾਬਾ ਨੂੰ ਐਕਟਰ ਕਹਿ ਸਕਦੇ ਹਾਂ। ਮਨੁੱਖਤਾ ਕਹਿੰਦੇ ਹੈ ਕਿ ਉਹ ਕਦੇ ਐਕਟ ਕਰਦੇ ਹੀ ਨਹੀਂ, ਉਹ ਨਾਮ ਰੂਪ ਨਾਲੋਂ ਨਿਆਰਾ ਹੈ। ਫਿਰ ਕਹਿੰਦੇ ਹੈ ਉਹ ਤਾਂ ਸਰਵਿਆਪੀ ਹੈ, ਤਾਂ ਕੀ ਇਹ ਵੀ ਇਹੀ ਐਕਟਰ ਹੈ ਜੋ ਸਭ ਵਿੱਚ ਡਾਂਸ ਕਰਦਾ ਹੈ? ਨਹੀਂ, ਇਹ ਤਾਂ ਹਰ ਕਿਸੇ ਦੀ ਐਕਟ ਵੱਖ ਵੱਖ ਹੈ। ਇੱਕ ਨਾ ਮਿਲੇ ਦੂਜੇ ਨਾਲ, ਕਿੰਨੇ ਅਨੇਕ ਮਨੁੱਖ ਹੈ, ਇੱਕ ਦੇ ਫੀਚਰ ਦੂਜੇ ਨਾਲ ਮਿਲ ਨਹੀਂ ਸਕਦੇ। ਬੱਚੇ ਜਾਣਦੇ ਹੈ ਇਹ ਵਰਲਡ ਡਰਾਮਾ ਹੂਬ ਹੂ ਰਿਪੀਟ ਹੁੰਦਾ ਰਹਿੰਦਾ ਹੈ। ਤੁਹਾਡੇ ਕੋਲ ਗੀਤ ਵੀ ਹੈ ਕਿ ਫਿਰ ਤੋਂ ਗੀਤਾ ਦਾ ਗਿਆਨ ਸੁਣਨ ਆਉਣਾ ਪਏ? ਬਾਪ ਕਹਿੰਦੇ ਹੈ ਤੁਹਾਨੂੰ ਮੈਂ ਕਿੰਨਾ ਭਾਰੀ ਗਿਆਨ ਸੁਣਾਉਂਦਾ ਹਾਂ। ਅਸੀਂ ਤੁਸੀਂ ਅਤੇ ਸਾਰੀ ਦੁਨੀਆ ਹੁਣ ਹੈ, ਕਲਪ ਪਹਿਲੇ ਵੀ ਸੀ, ਕਲਪ ਕਲਪ ਫਿਰ ਮਿਲਦੇ ਰਹਾਂਗੇ, ਦੂਜੀ ਹੋਰ ਦੁਨੀਆ ਹੁੰਦੀ ਨਹੀਂ। ਬਾਪ ਕਹਿੰਦੇ ਹੈ ਅਸੀਂ ਇੱਕ ਤਾਂ ਰਚਨਾ ਵੀ ਇੱਕ ਹੈ, ਗੋਡ ਇਜ਼ ਵਨ, ਦੂਜਾ ਨਾਮ ਨਿਸ਼ਾਨ ਨਹੀਂ, ਉੱਚੇ ਤੇ ਉੱਚਾ ਹੈ ਹੀ ਇੱਕ ਸ਼ਿਵ ਬਾਬਾ। ਫਿਰ ਕਹਿੰਦੇ ਹੈ ਤ੍ਰਿਮੂਰਤੀ ਬ੍ਰਹਮਾ, ਤ੍ਰਿਮੂਰਤੀ ਵਿੱਚ ਬ੍ਰਹਮਾ ਨੂੰ ਜ਼ਿਆਦਾ ਰੱਖਦੇ ਹੈ, ਤ੍ਰਿਮੂਰਤੀ ਸ਼ੰਕਰ ਨਹੀਂ ਕਹਾਂਗੇ, ਗਾਇਆ ਵੀ ਜਾਂਦਾ ਹੈ ਦੇਵ ਦੇਵ ਮਹਾਦੇਵ। ਪਹਿਲੇ ਬ੍ਰਹਮਾ ਆਉਂਦੇ ਹੈ, ਇਹਨਾਂ ਤਿੰਨੋ ਦੇਵਤਾ ਵਿੱਚ ਨੰਬਰ ਵਨ ਹੈ ਬ੍ਰਹਮਾ। ਬ੍ਰਹਮਾ ਨੂੰ ਹੀ ਗੁਰੂ ਕਹਿੰਦੇ ਹੈ, ਸ਼ੰਕਰ ਜਾਂ ਵਿਸ਼ਨੂੰ ਨੂੰ ਕਦੇ ਗੁਰੂ ਨਹੀਂ ਕਹਾਂਗੇ। ਤ੍ਰਿਮੂਰਤੀ ਵਿੱਚ ਬਾਬਾ ਕਹਿੰਦੇ ਮੁੱਖ ਬ੍ਰਹਮਾ ਹੈ, ਉਹ ਸੂਖਸ਼ਮ ਬਤਨ ਵਾਸੀ ਤਾਂ ਹੈ ਸੰਪੂਰਨ ਬ੍ਰਹਮਾ, ਫੀਚਰਸ ਤਾਂ ਇੱਕ ਜਿਹੇ ਹੀ ਹੈ, ਤਾਂ ਊਂਚ ਤੇ ਊਂਚ ਹੋਇਆ ਸ਼ਿਵ ਬਾਬਾ ਸਭ ਦਾ ਬਾਬਾ। ਫਿਰ ਗਾਇਆ ਜਾਂਦਾ ਹੈ ਗ੍ਰੇਟ ਗ੍ਰੇਟ ਗ੍ਰੈਂਡ ਫਾਦਰ, ਜਿਸ ਤੋਂ ਮਨੁੱਖ ਸ੍ਰਿਸ਼ਟੀ ਰੂਪੀ ਸਿਜਰਾ ਨਿਕਲਦਾ ਹੈ। ਇਹ ਮਨੁੱਖ ਸ੍ਰਿਸ਼ਟੀ ਰੂਪੀ ਝਾੜ ਹੈ। ਪਹਿਲੇ ਪਹਿਲੇ ਐਡਮ ਮਤਲਬ ਆਦਿ ਦੇਵ ਆਦਿ ਦੇਵੀ ਉਹਨਾਂ ਤੋਂ ਰਚਨਾ ਰਚਦੇ ਹੈ, ਪਰੰਤੂ ਬ੍ਰਹਮਾ ਕੁਮਾਰ ਕੁਮਾਰੀ ਕੋਈ ਸਭ ਥੋੜ੍ਹੇ ਹੀ ਤਾਂ ਬਣਦੇ ਹੈ। ਜੋ ਬ੍ਰਾਹਮਣ ਬਣਦੇ ਹੈ ਉਹੀ ਫਿਰ ਦੇਵਤਾ ਬਣਦੇ ਹੈ। ਬਾਬਾ ਕਹਿੰਦੇ ਇਹ ਪੜ੍ਹਾਈ ਹੈ, ਜੱਗ ਵਿੱਚ ਚਾਹੀਦਾ ਹੀ ਬ੍ਰਾਹਮਣ ਹੈ। ਉਹ ਬ੍ਰਾਹਮਣ ਲੋਕ ਮਟੀਰੀਅਲ ਜੱਗ ਰਚਣ ਵਾਲੇ ਹੈ, ਤੁਹਾਡਾ ਜੱਗ ਹੈ ਰੂਹਾਨੀ, ਉਹਨਾਂ ਦਾ ਜੱਗ ਕੁਛ ਸਮਾਂ ਚੱਲਦਾ ਹੈ। ਬਾਬਾ ਆਖਦੇ ਨੇ ਫਿਰ ਪਛਾੜੀ ਵਿੱਚ ਆਹੂਤੀ ਪਾਉਂਦੇ ਹੈ ਤਿਲ ਕੀ ਆਦਿ ਦੀ, ਇਹ ਤਾਂ ਬੜਾ ਭਾਰੀ ਯੱਗ ਹੈ, ਇਸ ਵਿੱਚ ਸਾਰੀ ਦੁਨੀਆ ਸੁਆਹਾ ਹੋ ਜਾਣੀ ਹੈ। ਸਤਯੁਗ ਤ੍ਰੇਤਾ ਵਿੱਚ ਕਦੇ ਜੱਗ ਹੁੰਦਾ ਨਹੀਂ, ਹੁਣ ਜੱਗ ਰਚਦੇ ਹੈ ਦੁਆਪਰ ਮਿਟਾਉਣ ਦੇ ਲਈ, ਉਪਦਰਬ ਸ਼ੁਰੂ ਹੁੰਦਾ ਹੈ ਦੁਆਪਰ ਤੋਂ। ਬਾਪ ਕਹਿੰਦੇ ਹੈ ਇਸ ਜੱਗ ਦੇ ਬਾਅਦ ਫਿਰ ਆਧਾ ਕਲਪ ਕੋਈ ਯੱਗ ਹੁੰਦਾ ਨਹੀਂ, ਸਮਝਾਇਆ ਜਾਂਦਾ ਹੈ ਹੁਣ ਜੱਜ ਕਰੋ ਰਾਈਟ ਕੌਣ ਹੈ। ਇਹ ਛੋਟੇ ਛੋਟੇ ਜੱਗ ਸਭ ਹੱਦ ਦੇ ਹੈ, ਇਹ ਹੈ ਬੇਹਦ ਦਾ ਯੱਗ। ਇਸ ਜੱਗ ਵਿੱਚ ਸਾਰੀ ਆਹੂਤੀ ਪਏਗੀ, ਫਿਰ ਆਧਾ ਕਲਪ ਕੋਈ ਯੱਗ ਨਹੀਂ, ਕੋਈ ਮੰਦਰ ਪੂਜਾ ਦੇ ਲਈ ਨਹੀਂ ਹੁੰਦਾ, ਮੰਦਿਰ ਬਣਦੇ ਹੀ ਹੈ ਭਗਤੀ ਮਾਰਗ ਵਿੱਚ। ਤਾਂ ਉੱਚੇ ਤੋਂ ਉੱਚਾ ਸ਼ਿਵ ਬਾਬਾ ਨੂੰ ਸਭ ਭਗਤ ਯਾਦ ਕਰਦੇ ਹੈ, ਪਰੰਤੂ ਪਹਿਚਾਣ ਨਾ ਹੋਣ ਦੇ ਕਾਰਨ ਨੇਤੀ ਨੇਤੀ ਕਹਿ ਦਿੰਦੇ ਹੈ। ਰਚਨਾ ਅਤੇ ਰਚਤਾ ਤਾਂ ਦਾ ਪਾਰਾਵਾਰ ਅਸੀਂ ਪਾ ਨਹੀਂ ਸਕਦੇ। ਅਤੇ ਫਿਰ ਗਾਉਂਦੇ ਹੈ ਭਗਵਾਨ ਤੁਹਾਡੀ ਗਤ ਮਤ ਨਿਆਰੀ ਆਪੇ ਹੀ ਜਾਣੋ, ਜ਼ਰੂਰ ਕੋਈ ਚੀਜ਼ ਹੈ ਤਾਂ ਤੇ ਕਹਿੰਦੇ ਹੈ ਅਰਥ ਕੁਛ ਨਹੀਂ ਸਮਝਦੇ ਹੈ। ਬਾਪ ਸਮਝਾਉਂਦੇ ਹੈ ਮੇਰੀ ਮਤ ਸਭ ਤੋਂ ਨਿਆਰੀ ਹੈ, ਤੁਹਾਨੂੰ ਸ਼ੂਦਰ ਤੋਂ ਬ੍ਰਾਹਮਣ ਬਣ ਕੇ ਫਿਰ ਸ੍ਰੇਸ਼ਟ ਦੇਵਤਾ ਬਣਾਉਂਦਾ ਹਾਂ, ਜੀਵਨ ਮੁਕਤੀ ਦਾਤਾ ਹਾਂ, ਮੈਂ ਸਭ ਦਾ ਲਿਬਰੇਟਰ ਹਾਂ। ਕਲਯੁੱਗ ਪੂਰਾ ਹੋ ਫਿਰ ਸਤਯੁੱਗ ਹੁੰਦਾ ਹੈ, ਸਤਯੁੱਗ ਵਿੱਚ ਦੁੱਖ ਦੀ ਗੱਲ ਹੁੰਦੀ ਨਹੀਂ, ਬਾਪ ਹੁਣ ਦੁੱਖ ਤੋਂ ਲਿਬਰੇਟ ਕਰਦੇ ਹੈ, ਬਾਕੀ ਸਭ ਸ਼ਾਂਤੀ ਧਾਮ ਵਿੱਚ ਚਲੇ ਜਾਣਗੇ। ਕਲਯੁੱਗ ਦੇ ਅੰਤ ਵਿੱਚ ਹੀ ਲਿਬਰੇਟਰ ਆਉਂਦੇ ਹੈ, ਆ ਕੇ ਨਰਕ ਨੂੰ ਸਵਰਗ ਬਣਾਉਂਦੇ ਹੈ। ਇੱਥੇ ਤਾਂ ਬਹੁਤ ਦੁੱਖ ਹੈ, ਇਸ ਨੂੰ ਸਵਰਗ ਨਹੀਂ ਕਹਿ ਸਕਦੇ। ਪੁਰਾਣੀ ਦੁਨੀਆ ਨੂੰ ਨਈ ਦੁਨੀਆ ਥੋੜ੍ਹੀ ਨਾ ਕਹਾਂਗੇ। ਨਈ ਦੁਨੀਆ ਵਿੱਚ ਲਕਸ਼ਮੀ ਨਾਰਾਇਣ ਦਾ ਰਾਜ ਸੀ, ਪੁਰਾਣੀ ਦੁਨੀਆ ਵਿੱਚ ਕੀ
लग्या पिया है। ये फिर नई दुनिया बनती है। ऊंच तो ऊंच बाबा ही आके पुरानी दुनिया तो नई दुनिया बनाते हैं। सूक्ष्म बतन वासी ब्रह्मा विष्णु शंकर नूं देवता कहते हैं। अजिहा किते भी लिखिया होया नहीं है कि प्रजापिता ब्रह्मा सूक्ष्म बतन वासी है। सूक्ष्म बतन विच थोड़ी ना प्रजा हुंदी है। प्रजापिता ब्रह्मा तां जरूर इत्थे ही चाहिदा है। ऊंच ते ऊंचा शिव बाबा फिर सैकंड नंबर है ब्रह्मा। शिव बाबा इना ब्रह्मा द्वारा बैठ सर्विस करते हैं, ब्राह्मणा नूं देवता बनाते हैं। ये ता है ही पाप आत्मावां दी दुनिया रावण राज। जो कुछ करते हैं उस नाल मनुखां दे पाप ही हुंदे है। भ्रष्टाचारी नाल ही देन होवेगी। भ्रष्टाचार शुरू हुंदा है द्वापर तो, फिर अंत विच बाप आके महान श्रेष्ठाचारी बनाते हैं। कला घट होण विच 5000 बरे लगते हैं। जो श्रेष्ठ ते श्रेष्ठ देवता है ओही फिर हेठां उतरदे है। एक खेल ही अजिहा है। बाबा आखदे ने किन्नी चंगी तरह बाप बैठ समझांदे है। कोई बैठ समझे तो चंगी तरह ना समझ सकता है। तुसी तां कराची विच पट्ठी विच पए समझण दे लई आउंदे है। पार्टीशन ते बाद सब भज गए। तुसी तां उत्थे रहे पे सी, तुहानू किसे दा संग नहीं सी। संग तो दूर हुंदे ही नंबर वार पुरशार्थ कीता। सब तो एक जिहा पुरशार्थ कर ही नहीं सकदे। स्कूल विच भी एक जिहा नंबर कोई लेंदा नहीं है। दो स्टूडेंटा नू 99 मार्क्स मिल नहीं सकदे। क्लास विच एक दूजे उपर थोड़ी ना बैठणगे। घोड़िया दी भी रेस हुंदी है। उस विच भी एक जिहा दो हो नहीं सकते। इसका नाम रख्या है रजस्व अश्वमेध। अश्व कहा जाता है घोड़े नूं। तुसी हो रूहानी घोड़े। तुहाडी दौड़ी है घर वल कि पहले असी बाप दे कोल पहुंचिए। उत्थे दा साइकलां दी घोड़ियां दी रेस हुंदी है। युद्ध दी भी रेस हुंदी है। तुहाडी युद्ध दी युद्ध रेस दी रेस है। थोड़ी माया ते जित पाउण दी युद्ध है। अते बाप नूं याद करन लई ही कहा जांदा है। कोई ए नहीं कहा जांदा कि गुरु नानक नूं याद करो जां किसे होर नूं याद करो। सर्व दा सदगति दाता इक है। असल विच सब ते दया करन वाला भी इक है। सर्व दा सदगति दाता पातित पावन भी इक है। उन्होंने अपने उपर नाम रख्या है तां झूठा होया ना। सर्व नूं सुख देने वाला इक है। सुख धाम विच भी बाप ही ले जांदे है। तां बाप तो ही सुख धाम दा वरसा लेना चाहिदा है। आधा कल्प रावण ने श्राप दिता है। हुण बाप तो वरसा लवो। ये तां है ही पाप आत्मावां दी दुनिया देवता दी है। उन आत्मा दी दुनिया पाप दी दुनिया विच बाबा आखदे ने पाप दी दुनिया विच पुन्य हुंदा नहीं। ये तां कपोड़ां मारदे है कि फलाना मरिया स्वर्गवासी होया। अरे स्वर्ग है ही नहीं तां फिर स्वर्ग विच जन्म किवें मिलेगा। ये भी समझण वाले समझे। समझण दे लई कोई इत्थे बैठना नहीं है। भावें बलायत विच रहो परंतु सत रोज बाबा दे संग विच जरूर रहना पए। क्योंकि संग तारे कु संग बोरे। जेकर तीर लग गया तां कहणगे होर सत रोज रहना है। तां बाबा प्रीख्या भी लेंदे है कि पूरा निश्चय है। दिल लगदी है तीर लगदा है। बाप पढ़ाते हैं। अरे बाप दे कोल तां रहना चाहिदा है ना। जद पक्का रंग लग जावे तां वलायत विच भी जा सकदे है। हुण पवित्र बना बनोगे तां 21 जन्मां दी रजाई मिलेगी। घट गल है कि एक जन्म पवित्र बनो कोई वड्डी गल नहीं। बाबा जुक्तियां तां बहुत दसदे है। हौली हौली जुक्ति नाल
ਚਲੋ ਜਿਸ ਨਾਲ ਖਿੱਟ ਪਿੱਟ ਨਾ ਹੋਵੇ, ਦੋਸਤੀ ਵੀ ਰਹੇ ਅਤੇ ਆਪਣੇ ਆਪ ਨੂੰ ਛੁਡਾਉਂਦੇ ਵੀ ਰਹੋ। ਬਾਬਾ ਰੰਜੂ ਰਮਜਾ ਵਾਚ ਤਾਂ ਰਮਜ ਜੁਗਤੀ ਦੱਸਦੇ ਹੈ, ਇਵੇਂ ਇਵੇਂ ਕਰੋ। ਬਹੁਤ ਬੱਚੀਆਂ ਭੂੰ ਭੂੰ ਕਰਕੇ ਪਤੀ ਨੂੰ ਵੀ ਲੈ ਆਉਂਦੀਆਂ ਹੈ, ਫਿਰ ਪਤੀ ਇਸਤਰੀ ਦੇ ਚਰਨਾਂ 'ਤੇ ਡਿੱਗਦੇ ਹੈ ਕਿ ਇਸਨੇ ਮੈਨੂੰ ਬਚਾਇਆ। ਉਹ ਬ੍ਰਾਹਮਣ ਤਾਂ ਵਿਕਾਰ ਦਾ ਹਥਿਆਲਾ ਬੰਨਦੇ ਹੈ, ਇੱਥੇ ਬ੍ਰਹਮਾ ਅਤੇ ਬ੍ਰਾਹਮਣ ਹਥਿਆਲਾ ਬੰਨਦੇ ਹੈ ਪਵਿੱਤਰਤਾ ਦਾ, ਇਹ ਕੈਂਸਲ ਕਰਦੇ ਹੈ। ਬੱਚੇ ਕਹਿੰਦੇ ਵੀ ਹੈ, ਬਾਬਾ ਤੁਸੀਂ ਸਾਨੂੰ ਸਵਰਗ ਵਿੱਚ ਲੈ ਜਾਂਦੇ ਹੈ, ਤੁਹਾਡੀ ਅਸੀਂ ਕਿਉਂ ਨਹੀਂ ਮੰਨਾਂਗੇ। ਖੁਸ਼ੀ ਨਾਲ ਪਵਿੱਤਰਤਾ ਦਾ ਕੰਗਣ ਬੰਨਦੇ ਹੈ। ਅੱਛਾ, ਮਿੱਠੇ ਮਿੱਠੇ ਸਿਕਿਲਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਅਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ, ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਜੀ ਨੂੰ ਯਾਦ ਪਿਆਰ, ਗੁੱਡ ਮਾਰਨਿੰਗ ਅਤੇ ਨਮਸਤੇ ਜੀ। ਧਾਰਨਾ ਲਈ ਮੁੱਖ ਸਾਰ। ਨੰਬਰ 1 ਪਰ ਪਵਿੱਤਰ ਬਣਨ ਦੀ ਜੁਗਤੀ ਆਪੇ ਹੀ ਰਚਨੀ ਹੈ। 21 ਜਨਮਾਂ ਦੀ ਰਜਾਈ ਦੇ ਲਈ ਪਵਿੱਤਰਤਾ ਦੀ ਪ੍ਰਤਿਗਿਆ ਕਰਨੀ ਹੈ। ਨੰਬਰ 2, ਸ੍ਰੇਸ਼ਟ ਤੇ ਸ੍ਰੇਸ਼ਟ ਬਣ ਦੇ ਕੀ ਸ੍ਰੇਸ਼ਟਾਚਾਰੀ ਨਾਲ ਲੈਣ ਦੇਣ ਕਰਨੀ ਹੈ। ਬਾਪ ਦੇ ਸੰਗ ਵਿੱਚ ਰਹਿ ਕੇ ਨਿਰਭੈ ਬਣਨਾ ਹੈ, ਵਰਦਾਨ ਹੈ ਅੱਜ ਦਾ। ਸਰਵ ਸ਼ਕਤੀਮਾਨ ਦੇ ਨਾਲ ਦੀ ਸਮ੍ਰਿਤੀ ਦੁਆਰਾ ਸਦਾ ਸਫਲਤਾ ਦਾ ਅਨੁਭਵ ਕਰਨ ਵਾਲੇ ਕੰਬਾਈਂਡ ਰੂਪਧਾਰੀ ਭਵ। ਸਰਵ ਸ਼ਕਤੀਮਾਨ ਦੇ ਨਾਲ ਦੀ ਸਮ੍ਰਿਤੀ ਦੁਆਰਾ ਸਦਾ ਸਫਲਤਾ ਦਾ ਅਨੁਭਵ ਕਰਨ ਵਾਲੇ ਕੰਬਾਈਂਡ ਰੂਪਧਾਰੀ ਭਵ। ਅੱਜ ਬਾਬਾ ਆਖਦੇ ਨੇ, ਸਰਵ ਸ਼ਕਤੀਮਾਨ ਬਾਪ ਨੂੰ ਆਪਣਾ ਸਾਥੀ ਬਣਾ ਲਓ ਤਾਂ ਸ਼ਕਤੀਆਂ ਸਦਾ ਨਾਲ ਰਹਿਣਗੀਆਂ, ਅਤੇ ਜਿੱਥੇ ਸਰਵ ਸ਼ਕਤੀਆਂ ਹੈ ਉੱਥੇ ਸਫਲਤਾ ਨਾ ਹੋਵੇ ਇਹ ਅਸੰਭਵ ਹੈ। ਲੇਕਿਨ ਜੇਕਰ ਬਾਪ ਨਾਲ ਕੰਬਾਈਂਡ ਰਹਿਣ ਦੀ ਕਮੀ ਹੈ, ਮਾਇਆ ਕੰਬਾਈਂਡ ਰੂਪ ਨੂੰ ਵੱਖ ਕਰ ਦਿੰਦੀ ਹੈ ਤਾਂ ਸਫਲਤਾ ਵੀ ਘੱਟ ਹੋ ਜਾਂਦੀ ਹੈ। ਮਿਹਨਤ ਕਰਨ ਦੇ ਬਾਅਦ ਸਫਲਤਾ ਹੁੰਦੀ ਹੈ। ਮਾਸਟਰ ਸਰਵ ਸ਼ਕਤੀਮਾਨ ਦੇ ਅੱਗੇ ਸਫਲਤਾ ਅਤੇ ਅੱਗੇ ਪਿੱਛੇ ਘੁੰਮਦੀ ਹੈ। ਸਲੋਗਨ ਅੱਜ ਦਾ, ਸਭ ਦੀਆਂ ਦੁਆਵਾਂ ਲੈਣੀਆਂ ਹੈ ਤਾਂ ਹਾਂਜੀ ਕਰਦੇ ਹੋਏ ਸਹਿਯੋਗ ਦਾ ਹੱਥ ਵਧਾਉਂਦੇ ਚਲੋ। ਸਭ ਦੀਆਂ ਦੁਆਵਾਂ ਲੈਣੀਆਂ ਹੈ ਤਾਂ ਹਾਂਜੀ ਕਰਦੇ ਹੋਏ ਸਹਿਯੋਗ ਦਾ ਹੱਥ ਵਧਾਉਂਦੇ ਚਲੋ। ਅੱਛਾ, ਓਮ ਸ਼ਾਂਤੀ।